इस ब्रिज से ऐसी एक घटना हुई कि फर्स्ट वर्ल्ड वॉर शुरू हो गई। आज मैं उस जगह पे खड़ा हुआ जिथे ईस्ट ते वेस्ट दोनों आपस में मिलदिया ने। कहिंदे कि 300 फाउंटेन इदां दे होर बने हुए सन जिहड़े कि वॉर दौरान अग लगन करके सड़ गए। रोज नहीं आता फूड जिहड़ा ओह ट्राई करना। लो जी फर्स्ट सर्विस, ये आ जी अपना स्टार्टर। तो इत्थे मैं देखिया कि इत्थे जिहड़ियां कि औरतां भी अंदर आईयां ने ते अंदर आ सकदियां ने, उन्हां लई वखरा इक सैशन भी अंदर बनाया होया वा उन्हां दे नमाज पढ़न वास्ते। उत्थे पिछे मैनूं दो भैणां मिलियां सीगियां, साडी काफ़ी लंबी चौड़ी कन्वर्जेशन हुई उत्थे। पहलां मैं वीडियो शूट कर रहा सीगा ते ओह विचारियां खलोतियां रहियां उत्थे किन्ना चिर वेट करदियां रहियां। सो मैनूं पता नहीं सी कि मेरी वेट कर रहियां। वाहिगुरु जी का खालसा वाहिगुरू जी की फतेह एंड वेलकम बैक ऑन माई चैनल। मैं हाँ हरजीत सिंह, मैं जा रहा जी ऑस्ट्रेलिया इंडिया बाय रोड। इस टाइम मैं बोस्निया की कैपिटल सारायेवो सिटी दे विच आ। इस एयरबीएनबी दे विच रात कट्टी सी, बहुत वधिया रही, कंफर्टेबल सी सारा कुछ। हुण पहला करिए ब्रेकफास्ट, फिर चलते हैं सिटी नूं एक्सप्लोर करन लई। चाह बनाउण लई समान सारा मैं कैंपर चो लैंदा सीगा ते पानी मैं इत्थे बोतल वाला यूज कर रहा। इहदी आपां बनाउणे आ चाह, क्योंकि रिस्क बिल्कुल नहीं लैणा हुण इस टाइम। और देखो मैं पानी इहदे गर्म कीता सी, लाख जी विच वाइट वाइट कलर की जमी पई है। मैं इन्नी वारी साफ कीता फिर भी नहीं लथण दी। दैट मीनस के पानी उबाल के भी पीना सेफ नहीं हैगा, इस करके मैं बोतल वाला पी रहा इत्थे। इह अपना सिंपल जिहा ब्रेकफास्ट, दो टोस्ट नाल थोड़ी जी चीज़, बटर जैम ते इंपोर्टेंट चाह। ब्रेकफास्ट हो गया जी, चलिए फिर सिटी सेंटर वाल नूं। अज खुला टाइम अपने कोल, चंगी तरह सिटी नूं एक्सप्लोर करना आपां। ते मैं अपार्टमेंट बारे तुहानूं दस चुका कि 18 यूरो पर नाइट सानूं डील मिली है। डील बहुत वधिया सी, सिटी सेंटर सिर्फ इत्थों 5 तों 10 मिनट वॉक करके। ते जाणा वी अज आपां वॉक करके सिटी नूं एक्सप्लोर करन। ई स्कूटर नहीं खड़ना नाल आपां, चलो भी। ओए बाहर ते बहुत कमाल धुप लगी हुई आ। करिए लॉक ते लॉक है, थोड़ा जड़दा। चलो बहुत नहीं, आ पूरा अपार्टमेंट उपर तक सारा रेंटल ही आ, बिल्कुल सिटी सेंटर से लागे आ। हाँ जी, वो अपना कैंपर सीगा उहदे मगर, वो ट्रक दे मगर। इत्थे उहदा खिलारना सी कैंपर, इत्थे कोई गड्डियां खलोतियां सी दो। ਕਹਿੰਦਾ ਵੀ ਯਾਰ ਆਪਾਂ ਮਗਰ ਖਿਲਾਰ ਦਿੰਦੇ ਜਾ ਕੇ। ਇਹ ਓਨਰ ਹੈ। ਹੈਲੋ, ਹਾਊ ਆਰ ਯੂ? ਗੁੱਡ ਗੁੱਡ, ਹਾਊ ਆਰ ਯੂ? ਗੁੱਡ, ਫਾਈਨ, ਥੈਂਕ ਯੂ। ਉੱਥੇ ਆਪਣਾ ਅਪਾਰਟਮੈਂਟ, ਇਸ ਜਗ੍ਹਾ ਤੇ ਮੈਂ ਕੈਂਪਰ ਪਾਰਕ ਕੀਤਾ ਸੀਗਾ। ਉਹ ਵਿਚਾਰਾ ਇੱਕ ਲੈਗ ਦੇ ਉੱਪਰ ਹੀ ਤਪੱਸਿਆ ਕਰ ਰਿਹਾ ਕੱਲ ਦੀ। ਉਹਦਾ ਰੀਜ਼ਨ ਕਿਉਂਕਿ ਉਹ ਫੁੱਟਪਾਥ ਤੇ ਚਾੜਿਆ ਨਾ ਦੂਜੇ ਟਾਇਰ, ਤੇ ਉਹ ਬੈਲੈਂਸ ਕਰਨ ਵਾਸਤੇ ਇਹਨੂੰ ਇੱਕ ਲੈਗ ਦੇ ਉੱਪਰ ਆਪਾਂ ਸਟੈਂਡ ਕਰਤਾ। ਚਲੋ ਕੋਈ ਨਾ, ਸਿਰਫ ਅੱਜ ਦੀ ਰਾਤ ਹੋਰ ਹੈ, ਕਰੋ ਤੁਸੀਂ ਤਪੱਸਿਆ, ਕੱਲ੍ਹ ਤੋਂ ਫਿਰ ਆਪਾਂ ਕੈਂਪਰ 'ਚ ਹੀ ਰਵਾਂਗੇ। ਚਲੋ ਜੀ, ਚੱਲੀਏ ਫਿਰ ਸਿਟੀ ਐਕਸਪਲੋਰ ਕਰਨ ਲਈ। अपनी फर्स्ट लोकेशन ते पहुंचने लई मैनूं सिर्फ 9 मिनट लगने आ इत्थों वॉक करके। अपार्टमेंट बिल्कुल नाल आ सिटी सेंटर तों, सो 9 मिनट ते मेरी पहली लोकेशन आ। सैकंड लोकेशन होवेगी ओह वी 7 मिनट, थर्ड लोकेशन जिहड़ी आ 5 मिनट, फोर्थ लोकेशन जिहड़ी आ ओह वी 5 तों 6 मिनट। फिर एक लोकेशन आ जिहड़ा मैं सोचा टॉप ते किते जाणा, ओह थोड़ा जिहा मैनूं तुर के जाणा पऊगा दूर। मैं जदों ऑस्ट्रेलिया तों चलिया सी उदों सगों ठंड सीगी, स्विट्जरलैंड 'च वी ठंड सी, अगे इटली 'च ठंड थोड़ी घट गई आ, स्लोवेनिया 'च बिल्कुल घट गई, क्रोएशिया 'च, बोस्निया 'च बिल्कुल घट गई। नवंबर यार मिड चलदा पिया इस टाइम, मैनूं लगदा जदों होवेगी फिर यकदम ही ठंड होवेगी। ट्राम ਲਈ ਪਟਰੀ ਬਣੀ ਪਈ ਹੈ, ਦੈਟ ਮੀਨਸ ਕਿ ਇੱਥੇ ਟ੍ਰਾਮ ਸੜਕ ਦੇ ਉੱਪਰ ਚੱਲਦੀ ਹੈ। ਮੈਂ ਪਹੁੰਚ ਗਿਆ ਆਪਣੀ ਫਸਟ ਲੋਕੇਸ਼ਨ ਤੇ। ਤੁਸੀਂ ਵੈਸਟਰਨ ਕੰਟਰੀਜ਼ ਬਾਰੇ ਤਾਂ ਬਹੁਤ ਸੁਣਿਆ ਹੋਣਾ, ਪਰ ਵੈਸਟ ਕੰਟਰੀ ਸ਼ੁਰੂ ਕਿੱਥੋਂ ਹੁੰਦੀਆਂ ਨੇ? ਅੱਜ ਮੈਂ ਉਸ ਜਗ੍ਹਾ ਤੇ ਖੜਾ ਵਾਂ ਜਿੱਥੇ ਈਸਟ ਤੇ ਵੈਸਟ ਦੋਨੇ ਆਪਸ ਵਿੱਚ ਮਿਲਦੀਆਂ। ਇੱਕ ਸਾਈਡ ਆ ਵੈਸਟ ਤੇ ਦੂਸਰੀ ਸਾਈਡ ਆ ਈਸਟ। ਈਸਟ ਸਾਈਡ ਤੇ ਮੈਨੂੰ ਦੇਖਣ ਨੂੰ ਮਿਲ ਰਿਹਾ ਵਾ ਓਰੀਐਂਟਲ ਸਟਾਈਲ ਦੇ ਵਿੱਚ ਸ਼ਾਪਸ, ਬਿਲਡਿੰਗਸ ਤੇ ਮਸਜਿਦ ਬਣੇ ਹੋਏ ਨੇ। ਤੇ ਨਾਲ ਹੀ ਉੱਥੇ ਵੈਸਟ ਸਾਈਡ ਤੇ ਮੈਨੂੰ ਦੇਖਣ ਨੂੰ ਮਿਲ ਰਿਹਾ ਵਾ ਟਿਪੀਕਲ ਯੂਰਪੀਅਨ ਸਟਾਈਲ ਦੇ ਵਿੱਚ ਸ਼ਾਪਸ, ਬਿਲਡਿੰਗਸ ਤੇ ਚਰਚ ਬਣੇ ਹੋਏ ਨੇ। ਅੱਛਾ, ਇਹ ਸਿਟੀ ਦੀ ਇੱਕ ਹੋਰ ਖਾਸੀਅਤ ਆ ਕਿ ਇੱਥੇ ਮੁਸਲਿਮ ਕਮਿਊਨਿਟੀ, ਯਹੂਦੀ ਤੇ ਕ੍ਰਿਸਚੀਅਨ ਸਾਰੇ ਪਿਆਰ ਨਾਲ ਇਕੱਠੇ ਰਹਿੰਦੇ ਨੇ, ਤਾਂ ਹੀ ਇਹ ਸਿਟੀ ਨੂੰ ਯੂਰਪ ਦਾ ਯਰੂਸ਼ਲਮ ਕਿਹਾ ਜਾਂਦਾ ਹੈ। ਹੁਣ ਆਪਾਂ ਚੱਲਦੇ ਹਾਂ ਪਹਿਲਾਂ ਈਸਟ ਸਾਈਡ ਐਕਸਪਲੋਰ ਕਰਨ, ਫਿਰ ਆਪਾਂ ਪਿੱਛੇ ਨੂੰ ਵੈਸਟ ਸਾਈਡ ਚੱਲਾਂਗੇ। ਇਸ ਜਗ੍ਹਾ ਤੇ ਟਰਕੀ ਦਾ ਵੀ ਰਾਜ ਰਿਹਾ ਹੈ ਨਾ, ਪਤਾ ਲੱਗ ਰਿਹਾ ਕਿ ਉਹ ਟਰਕੀ ਦਾ ਪ੍ਰਭਾਵ ਅਜੇ ਤੱਕ ਵੀ ਹੈ। ਈਸਟ ਸਾਈਡ ਮੈਂ ਐਕਸਪਲੋਰ ਕਰ ਰਿਹਾ ਹਾਂ, ਉਹੀ ਓਰੀਐਂਟਲ ਸਟਾਈਲ ਦੇ ਵਿੱਚ ਹੀ ਬਿਲਡਿੰਗ ਸਨ, ਸ਼ਾਪਸ ਸਨ, ਮਸਜਿਦ, ਸਾਰਾ ਕੁਛ, ਮਾਹੌਲ ਕੁਛ ਵੱਖਰਾ ਹੀ ਸੀਗਾ। ਹੁਣ ਵੈਸਟ ਸਾਈਡ ਤੇ ਦੇਖਦੇ ਹਾਂ, ਫਿਰ ਡਿਫਰੈਂਸ ਫਿਰ ਪਤਾ ਲੱਗੂਗਾ ਪ੍ਰੋਪਰ।
ਕਿੰਨਾ ਡਿਫਰੈਂਸ ਆ। ਦੋ ਕਦਮ ਪਿੱਛੇ ਨੂੰ ਜਾਓ, ਓਰੀਐਂਟਲ ਸਟਾਈਲ ਦੇ ਵਿੱਚ ਬਣੇ ਹੋਏ ਸਾਰੀਆਂ ਬਿਲਡਿੰਗਸ, ਘਰ, ਸ਼ਾਪਸ ਵਗੈਰਾ। ਦੋ ਕਦਮ ਇੱਧਰ ਨੂੰ ਜਾਓ, ਟਿਪੀਕਲ ਯੂਰਪੀਅਨ ਸਟਾਈਲ ਦੇ ਵਿੱਚ ਬਣੀਆਂ ਸਾਰੀਆਂ ਬਿਲਡਿੰਗਸ, ਸਾਰੇ ਸਟੋਰ। ਉਹ ਦੇਖੋ ਪਿੱਛੇ ਡੀਐਮ ਵੀ ਆ ਗਿਆ। ਹਾਂਜੀ, ਸੋ ਬਹੁਤ ਵਧੀਆ ਲੱਗਾ ਯਾਰ। ਮਤਲਬ ਦੋ ਕਦਮ ਪਿੱਛੇ ਜਾਓ ਤੇ ਟੋਟਲੀ ਡਿਫਰੈਂਟ ਕਲਚਰ, ਦੋ ਕਦਮ ਇੱਧਰ ਨੂੰ ਜਾਓ ਟੋਟਲੀ ਡਿਫਰੈਂਟ ਕਲਚਰ ਐਂਡ ਡਿਫਰੈਂਟ ਸਟਾਈਲ ਦੀਆਂ ਸਾਰੀਆਂ ਜਿਹੜੀਆਂ ਕਿ ਬਿਲਡਿੰਗਸ ਤੇ ਸਾਰਾ ਸਟਰਕਚਰ ਬਣਿਆ ਹੋਇਆ। ਲੋ ਵੀ ਵੈਸਟਰਨ ਸਾਈਡ ਤੋਂ ਜਾ ਕੇ ਅਨਾਰਾਂ ਦਾ ਜੂਸ ਦੇਖੋ, ਸਾਰੇ ਅਨਾਰ ਹੀ ਅਨਾਰ ਪਏ ਨੇ। ਹੈਂ, ਅਨਾਰ ਦਾ ਜੂਸ ਪੀਂਦੇ ਹਾਂ ਇੱਥੋਂ ਆਪਾਂ। ਹੈਲੋ, ਵਨ ਕਲਾਸ ਪਲੀਜ਼। ਹਾਊ ਮਚ ਇਟ ਕਾਸਟ? 5 ਮਾਰਕ। ਥੈਂਕ ਯੂ, ਬਾਏ। ਜੇ ਤਾਂ ਇੱਥੇ ਤੁਸੀਂ ਪੀਜ਼ਾ ਪੂਜ਼ਾ ਖਾਣਾ ਵਾ, ਉਹ ਬਹੁਤ ਸਸਤਾ ਜੇ, 4 ਯੂਰੋ ਦਾ ਪੀਜ਼ਾ ਇੱਥੇ ਮਿਲ ਜਾਂਦਾ। ਅਨਾਰਾਂ ਦਾ ਜੂਸ 2.5 ਯੂਰੋ ਦਾ ਪਿਆ ਸਾਨੂੰ। ਇਹ ਹੁਣ ਪਤਾ ਨਹੀਂ ਮਹਿੰਗਾ ਕਿ ਸਸਤਾ ਹੈ, ਕਿਉਂਕਿ ਮੈਨੂੰ ਕਾਫੀ ਚਿਰ ਹੋ ਗਿਆ ਅਨਾਰ ਦਾ ਜੂਸ ਪੀਤਾ ਨਹੀਂ। ਕਿਤੇ ਇੰਡੀਆ ਪੀਂਦੇ ਹੁੰਦੇ ਸੀ, ਕੰਪੇਅਰ ਕਰਨਾ ਮੈਨੂੰ ਪਤਾ ਨਹੀਂ ਮਹਿੰਗਾ ਕਿ ਸਸਤਾ, ਮੈਂ ਹੁਣ ਪੀਣ ਲੱਗੇ ਹਾਂ। ਵਾਹ ਜੀ ਵਾਹ, ਵੈਸਟਰਨ ਸਾਈਡ ਵੀ ਆਪਾਂ ਐਕਸਪਲੋਰ ਕਰ ਲਈ ਆ, ਹੁਣ ਚੱਲੀਏ ਆਪਾਂ ਆਪਣੇ ਨੈਕਸਟ ਲੋਕੇਸ਼ਨ 'ਤੇ। ਮੇਰੀ ਸੈਕਿੰਡ ਲੋਕੇਸ਼ਨ ਆ, ਇਹ ਲੱਕੜ ਦਾ ਬਣਿਆ ਹੋਇਆ ਫਾਊਂਟਨ। ਪਹਿਲਾਂ ਯਾਰ ਮੈਂ ਇੱਥੋਂ ਉੱਠ ਜਾ, ਮੇਰੀਆਂ ਫੋਟੋਆਂ ਖਿੱਚੀ ਜਾਂਦੇ ਲੋਕ। ਕਹਿੰਦੇ ਕਿ 300 ਫਾਊਂਟਨ ਇੱਦਾਂ ਦੇ ਹੋਰ ਬਣੇ ਹੋਏ ਸਨ ਜਿਹੜੇ ਕਿ ਵਾਰ ਦੌਰਾਨ ਅੱਗ ਲੱਗਣ ਕਰਕੇ ਸੜ ਗਏ। ਇਹ ਬਣਾਏ ਗਏ ਸੀ ਕਿ ਆਉਂਦੇ ਜਾਂਦੇ ਜਿਹੜੇ ਮੁਸਾਫਰ ਨੇ ਉਹ ਪਾਣੀ ਵਗੈਰਾ ਇੱਥੋਂ ਪੀ ਸਕਣ। ਅਤੇ ਅੱਜ ਵੀ ਜਿਹੜਾ ਕਿ ਫਾਊਂਟਨ ਇਹ ਚੱਲਦਾ ਹੈ, ਅਤੇ ਇਹਨਾਂ ਦੀ ਪ੍ਰਥਾ ਵਾ ਕਿ ਜੇਕਰ ਕੋਈ ਵੀ ਮੁਸਾਫਰ, ਕੋਈ ਵੀ ਇੱਥੇ ਟੂਰਿਸਟ ਆਣ ਕੇ ਇੱਥੋਂ ਪਾਣੀ ਪੀਂਦਾ ਵਾ, ਤਾਂ ਉਹ ਦੁਬਾਰਾ ਮੁੜ ਕੇ ਇਸ ਸਿਟੀ ਦੇ ਵਿੱਚ ਜ਼ਰੂਰ ਆਉਂਦਾ ਹੈ। ਮੇਰੀ ਥਰਡ ਲੋਕੇਸ਼ਨ ਆ, ਜੋ ਤੁਸੀਂ ਪਿੱਛੇ ਬ੍ਰਿਜ ਦੇਖ ਰਹੇ ਹਾਂ ਉਹਨੂੰ ਕਹਿੰਦੇ ਆ ਲੈਟਿਨ ਬ੍ਰਿਜ। ਬ੍ਰਿਜ ਦੀ ਮੈਂ ਹਿਸਟਰੀ ਹੁਣੇ ਪੜ੍ਹ ਰਿਹਾ ਸੀਗਾ ਅਤੇ ਬੜੇ ਕਮਾਲ ਦੀ ਗੱਲ ਪਤਾ ਲੱਗੀ। ਦੇਖੋ ਇਹ ਜਿਹੜੀ ਬੋਜ਼ਨੀਆ ਕੰਟਰੀ ਆ ਨਾ, ਚਾਹੇ ਪਹਿਲਾਂ ਸਰਬੀਆ ਹੁੰਦੀ ਸੀ ਹੁਣ ਬੋਜ਼ਨੀਆ ਵਾ, ਇਹ ਹਮੇਸ਼ਾ ਵਾਰ ਦੇ ਵਿੱਚ ਫਸੀ ਰਹੀ ਹੈ। ਇਸੇ ਕਰਕੇ ਇਸ ਕੰਟਰੀ ਨੂੰ ਇੰਨੇ ਸਾਲ ਲੱਗੇ ਆਪਣੇ ਆਪ ਨੂੰ ਪੈਰਾਂ 'ਤੇ ਖੜ੍ਹੇ ਹੋਣ ਲਈ। ਅਤੇ ਜਿਸ ਪੁਲ 'ਤੇ ਮੈਂ, ਜਿਸ ਬ੍ਰਿਜ 'ਤੇ ਮੈਂ ਖੜ੍ਹਿਆ ਵਾਂ, ਇਹ ਕਾਫੀ ਵੱਡੀ ਹਿਸਟਰੀ ਦੇ ਨਾਲ ਜੁੜਿਆ ਹੋਇਆ ਅਤੇ ਕਾਫੀ ਟੂਰਿਸਟ ਇੱਥੇ ਆ ਰਹੇ ਨੇ ਇਹਦੀਆਂ ਫੋਟੋ ਵਗੈਰਾ ਖਿੱਚਣ ਲਈ। ਕਹਿੰਦੇ ਨੇ ਕਿ 1914 ਦੇ ਵਿੱਚ ਆਸਟਰੀਆ ਹੰਗਰੀ ਦਾ ਬਣਨ ਵਾਲਾ ਰਾਜਾ ਇਸ ਪੁਲ ਦੇ ਉੱਪਰ ਦੀ ਲੰਘ ਰਿਹਾ ਸੀਗਾ ਆਪਣੀ ਘਰਵਾਲੀ ਦੇ ਨਾਲ ਕਾਰ ਦੇ ਉੱਪਰ, ਪਰ ਉਹ ਕਾਰ ਅਜੇ ਵੀ ਪਿੱਛੇ ਖਿਲਾਰੀ ਹੋਈ ਆ। ਇੱਥੋਂ ਦੇ ਜਿਹੜੇ ਨੈਸ਼ਨਲਵਾਦੀ ਕੱਟੜਵਾਦੀ ਲੋਕਾਂ ਨੇ ਹਮਲਾ ਕਰਤਾ ਉਹਦੇ ਉੱਪਰ, ਅਤੇ ਉਹਦੇ ਮਰਡਰ ਹੋਣ ਤੋਂ ਬਾਅਦ ਵਿੱਚ ਆਸਟਰੀਆ ਹੰਗਰੀ ਨੇ ਇਸ ਕੰਟਰੀ ਦੇ ਉੱਪਰ ਵੀ ਹਮਲਾ ਕਰਤਾ, ਅਤੇ ਅਲਟੀਮੇਟਲੀ ਜਿਹੜੀ ਹੋਰ ਵੀ ਕੰਟਰੀ ਸਨ ਉਹ ਵਾਰ ਦਾ ਹਿੱਸਾ ਬਣ ਗਈਆਂ। ਸੋ ਕਿਤੇ ਨਾ ਕਿਤੇ ਜਿਹੜੀ ਫਸਟ ਵਰਲਡ ਵਾਰ ਹੋਈ ਆ ਨਾ, ਉਹਦਾ ਹੋਣ ਦਾ ਇੱਕ ਕਾਰਨ ਇਹ ਵੀ ਆ ਕਿ ਇਸ ਬ੍ਰਿਜ ਦੇ ਉੱਪਰ ਹੋਈ ਘਟਨਾ। ਹੁਣ ਚੌਥੀ ਲੋਕੇਸ਼ਨ ਆ ਮੇਰੀ ਕਿ ਬੋਜ਼ਨੀਆ ਦਾ ਫੂਡ ਜਿਹੜਾ ਉਹ ਟਰਾਈ ਕਰਨਾ। ਮੈਂ ਹੁਣੇ ਪਤਾ ਕੀਤਾ ਅੰਦਰੋਂ, ਕਹਿੰਦੇ ਕਿ ਵੈਸੇ ਮੋਸਟਲੀ ਜਿਹੜਾ ਹਰ ਰੈਸਟੋਰੈਂਟ ਦੇ ਵਿੱਚ ਨੋਨ ਵੈਜ ਹੀ ਮਿਲਦਾ। ਹਾਂਜੀ, ਬਟ ਆਪਾਂ ਨੂੰ ਪ੍ਰੋਵਾਈਡ ਹੋ ਰਿਹਾ ਹੈ ਵੈਜੀਟੇਰੀਅਨ, ਕੁਛ ਹੈਗਾ ਸੀ ਇਹਨਾਂ ਕੋਲ ਜੋ ਕਿ ਵੈਜੀਟੇਰੀਅਨ, ਵਿਦਾਊਟ ਐਗ, ਵਿਦਾਊਟ ਫਿਸ਼ ਐਂਡ ਵਿਦਾਊਟ ਮੀਟ ਉਹ ਲੈ ਕੇ ਆ ਰਹੇ ਨੇ ਮੇਰੇ ਲਈ, ਅਤੇ ਮੈਂ ਵੀ ਕਰ ਦੇਣਾ ਟਰਾਈ ਨਾਲੇ। ਇੱਥੋਂ ਦੀ ਕਰਨੀ ਆਪਾਂ ਕੌਫੀ ਟਰਾਈ, ਨਾਲੇ ਕੁਛ ਵੈਜੀਟੇਰੀਅਨ ਫੂਡ ਕਿੱਦਾਂ ਦਾ ਟੇਸਟ ਲੱਗਦਾ। ਜਦੋਂ ਤੋਂ ਮੈਂ ਪਹਿਲੀ ਵਾਰੀ ਇਸ ਕੰਟਰੀ ਦੇ ਵਿੱਚ ਐਂਟਰ ਹੋਇਆ, ਟਰਾਈ ਕਰਨਾ ਚਾਹੀਦਾ ਫੂਡ ਦਾ ਟੇਸਟ ਕਿੱਦਾਂ ਦਾ, ਲੋਕਲ ਫੂਡ, ਕਿਉਂਕਿ ਜੇ ਤੁਸੀਂ ਕਲਚਰ ਨੂੰ ਜਾਣਨ ਡਿਆ, ਕਲਚਰ ਨੂੰ ਦੇਖਣ ਡਿਆ, ਅਤੇ ਫੂਡ ਤਾਂ ਫਿਰ ਇੰਪੋਰਟੈਂਟ ਆ ਨਾ, ਕਿ ਉਹਦਾ ਟੇਸਟ ਵੀ ਦੇਖਣਾ। ਸੋ ਇਸ ਕਰਕੇ ਇਸਦਾ ਫੂਡ ਦਾ ਵੀ ਟੇਸਟ ਕਰਦੇ ਹਾਂ ਆਪਾਂ। ਦੱਸੋ ਕਿੱਥੇ ਬੈਠੀ ਆ ਆਪਾਂ, ਕਿਆ ਮਾਹੌਲ ਬਣਾਇਆ ਇਹਨਾਂ ਨੇ, ਗ੍ਰੀਨ ਗ੍ਰੀਨ। ਹਾਂਜੀ, ਆਪਾਂ ਉੱਥੇ ਚੱਲਦੇ ਹਾਂ, ਬਿਲਕੁਲ ਗ੍ਰੀਨਰੀ ਜੀ ਦੇ ਵਿੱਚ, ਜਿੱਥੇ ਨੇਚਰ ਨੇਚਰ ਫੀਲ ਹੋਵੇ। ਹਾਂਜੀ, ਲਓ ਜੀ, ਫਸਟ ਸਰਵਿਸ। ਇਹ ਆ ਜੀ ਆਪਣਾ ਸਟਾਰਟਰ, ਅਤੇ ਉਹ ਸ਼ੂਗਰ ਦਿੱਤੀ ਆ। ਬਾਅਦ ਵਿੱਚ ਸਵੀਟ ਦੇਣ ਦਾ ਰੀਜ਼ਨ ਇਹ ਹੋ ਸਕਦਾ ਇਹਨਾਂ ਦਾ, ਕਿਉਂਕਿ ਬਹੁਤ ਜ਼ਿਆਦਾ ਸਟਰੋਂਗ ਹੋਵੇਗੀ, ਅਤੇ ਦਿਖ ਵੀ ਰਿਹਾ ਕਿ ਕਾਫੀ ਸਟਰੋਂਗ ਆ। ਹਾਂਜੀ, ਬਟ ਟਰਾਈ ਕਰਨੀ ਆ, ਕਰਦੇ ਹਾਂ ਫਿਰ ਕਾਫੀ ਟਰਾਈ। ਹੈ, ਵਾਹਿਗੁਰੂ। It's a very strong stuff, but nice. ਇਹਨੂੰ ਕਹਿੰਦੇ ਇੱਕ ਘੁੱਟ ਪੀਤੇ ਅੱਖਾਂ ਖੁੱਲ ਜਾਂਦੀਆਂ। ਲਓ ਜੀ, ਕੌਫੀ ਟਰਾਈ ਹੋ ਗਈ ਆ, ਸੈਕਿੰਡ ਰੌਂਡ, ਰੌਂਡ 2, ਥੈਂਕ ਯੂ। ਸੋ ਇਜ਼ ਇਟ ਵੈਜੀਟੇਰੀਅਨ, ਰਾਈਟ? ਯੈਸ। ਐਂਡ ਵਟ ਇਜ਼ ਇਨਸਾਈਡ?
ब्रेड पोटैटो पोटैटो पाउडर एंड ऑनियन ओके स्लो डाउन करो लो जी करिए फिर ट्राई ओके तो तू खाना कुछ मैं देना वेट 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 मिलता खाने तेन वेट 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 ये बहुत हार्ड आ तेन मैं सॉफ्ट करना वेट इज फॉर यू गरम आप होते खा लिया भी खा लिया ट्राई कर लिया मैं थोड़ा जहा खादा मैं दैट्स इट बस ट्राई करना सीगा बाकी जेडे साडे पंजाबी वीर ने वह जेकर इतने आने के वैजीटेरियन खाना चाहे तो ये खा सकते आलू परौंठे वांगू तो मिल जूगा तो वधिया स्वाद भी आ ये नहीं कि स्वाद नहीं है बट मैं ज़्यादा इन्ना प्रैफर नहीं करता आलू परौंठिया जां इदां दी चीज़ां नूं जाके अपना मील लवेंगे तो दैट्स इट बस मैं ट्राई करना सी चलो चलिए जे इतों पे करता कलकुशा ट्राई किया हाँ जी कॉफ़ी ट्राई कर ली कलकुशा ट्राई कर लिया तो वधिया सीगा यार लोकल फूड भी ट्राई हो गया सो इस सिटी दे विच आण के मैं कुछ चीज़ां सीखियां फस्ट ऑफ ऑल मैंने सीखने को मिलिया कि मुस्लिम यहूदी तो क्रिश्चन तीन कम्यूनिटियां जिहड़ियां कि इकट्ठियां रह रही ने बड़े प्यार दे नाल एक कदम पुटो अगे दूसरी साइड ते वैसटर्न कल्चर दूसरी साइड ते ईस्ट कल्चर इकट्ठे रह रहे ने प्यार दे नाल अगली गल मैं इत्थे इह सीखी आ कि जिद्दां प्रिंस दा मर्डर होया सीगा उत्थे ब्रिज दे उपर किसे टाइम ते लाइव डिसीजन जिहड़े आ पूरी कौम नूं आउण वाली मुद्दतां तक भुगतने पैंदे आ इस जगह दे विच एक मैनूं वधिया गल लगी आ कि इस मस्जिद दे विच अंदर औरतां भी आ सकदियां वा ते मर्द भी आ सकदे ने हाँ जी नहीं ते कई कंट्रीज विच मस्जिद ने उत्थे ज़्यादातर जिहड़ियां कि औरतां नूं मनाही आ अंदर आउण ते सो इत्थे मैं देखिया कि इत्थे जिहड़ियां कि औरतां भी अंदर आईयां ने ते अंदर आ सकदियां ने उहनां लई वखरा इक सैशन भी अंदर बनाया होया वा उहनां दी नमाज़ पढ़न वास्ते उत्थे पिछे मैनूं दो भैणां मिलियां सीगियां मैं हुणे वीडियो देखिया ते आवाज़ ही नहीं आई साडी काफ़ी लंबी चौड़ी कन्वर्जेशन होई उत्थे पहलां मैं वीडियो शूट कर रहा सीगा तो वह बेचारियाँ खलोतिया रही उत्थे कितना चिर वेट कर दी रही सो मैं पता नहीं कि मेरी वेट कर रही बाद आ गई कहती मैं अं गल करना चाहती तेरे नाल गलबात की उन्होंने बेसिकली कन्फ्यूज सन कि मैं कितों बिलोंग करदा वा सो उन्होंने दस्या मैं इंडिया तो बिलोंग करना सो इतने बोझने के साढ़े यार पंजाबी है नहीं तो मैनू भी जिन्हें भी अजे तक बुलाया वा उन्हें अस्सलाम वालेकुम कह के बुलाया इतने ਆਪਾਂ ਕਿਉਂ ਸਤਿ ਸ਼੍ਰੀ ਅਕਾਲ ਗੱਜ ਕੇ ਬੁਲਾਈ ਹੈ ਫਿਰ ਹਰ ਇੱਕ ਨਾਲ ਗੱਲਬਾਤ ਵੀ ਹੋਈ ਉੱਥੇ ਅਤੇ ਵਧੀਆ ਲੱਗਾ ਯਾਰ ਗੱਲਬਾਤ ਕਰਕੇ ਵੀ ਉਹਨਾਂ ਨਾਲ ਮੈਂ ਵੀ ਉਹਨਾਂ ਨੂੰ ਪੁੱਛਿਆ ਕਿ ਮੈਂ ਹੁਣੇ ਪਿੱਛੇ ਮਸਜਿਦ ਵਿਜ਼ਿਟ ਕਰਕੇ ਆਇਆ ਅਤੇ ਇੱਥੇ ਮੈਨੂੰ ਬੜੀ ਖੁਸ਼ੀ ਹੋਈ ਕਿ ਔਰਤਾਂ ਵੀ ਅੰਦਰ ਜਾ ਸਕਦੀਆਂ ਕਹਿੰਦੀ ਹਾਂਜੀ ਇੱਥੇ ਪੂਰੀ ਫਰੀਡਮ ਔਰਤਾਂ ਨੂੰ ਲੈ ਕੇ ਇਸ ਕੰਟਰੀ ਦੇ ਵਿੱਚ ਅਤੇ ਗੱਲਬਾਤ ਕਰਕੇ ਵਧੀਆ ਲੱਗਾ ਸੈਕਿੰਡ ਕਿ ਇਸ ਕੰਟਰੀ ਦੇ ਵਿੱਚ ਅਤੇ ਇਸ ਸਿਟੀ ਦੇ ਵਿੱਚ ਜ਼ਿਆਦਾਤਰ ਜਿਹੜੇ ਟੂਰਿਸਟ ਹਨ ਉਹ ਮੁਸਲਿਮ ਕਮਿਊਨਿਟੀ ਤੋਂ ਬਿਲੋਂਗ ਕਰਦੇ ਸਨ ਅਤੇ ਜਿਹੜੀਆਂ ਕਿ ਮੈਂ ਪਿਛਲੀਆਂ ਕੰਟਰੀ ਜਿਹੜੀਆਂ ਵੀ ਮੈਂ ਐਕਸਪਲੋਰ ਕੀਤੀਆਂ ਨੇ ਉੱਥੇ ਜ਼ਿਆਦਾਤਰ ਚਾਈਨੀਜ਼ ਅਤੇ ਆਪਣੇ ਇੰਡੀਅਨ ਸਨ ਇੱਥੇ ਤਾਂ ਉੱਦਾਂ ਹੀ ਕੋਈ ਇੰਡੀਅਨ ਨਹੀਂ ਮਿਲਿਆ ਟੂਰਿਸਟ ਕਿੱਥੇ ਮਿਲਣਾ ਸੀਗਾ ਕੈਂਪਰ ਆਪਣਾ ਦੇਖ ਲਈਏ ਜੀ ਆਲ ਗੁੱਡ ਆ ਸਭ ਚੜ੍ਹਦੀ ਕਲਾ 'ਚ ਚਲੋ ਹੁਣ ਚੱਲੀਏ ਆਪਾਂ ਘਰੇ ਇੱਦਾਂ ਵਧੀਆ ਲੱਗਦਾ ਯਾਰ ਜਿੱਦਾਂ ਹੁਣ ਕੱਲ੍ਹ ਮੈਂ ਇੱਥੇ ਪਹੁੰਚ ਗਿਆ ਸੀਗਾ ਰਾਤੀ ਰੈਸਟ ਕੀਤੀ ਕਿਉਂਕਿ ਸਫ਼ਰ ਕਾਫੀ 4.5 ਘੰਟੇ ਲੱਗੇ ਮੈਨੂੰ ਇੱਥੇ ਤੱਕ ਪਹੁੰਚਣ 'ਤੇ ਸਵੇਰੇ ਮੈਂ 8 ਵਜੇ ਬਿਲਕੁਲ ਰੈਡੀ ਹੋ ਗਿਆ ਸੀ ਜਾਣ ਵਾਸਤੇ ਸਾਰੀ ਸਿਟੀ ਬੜੇ ਮਜ਼ੇ ਨਾਲ ਐਕਸਪਲੋਰ ਕੀਤੀ ਆ ਟਾਈਮ ਹੁਣ 4 ਵਜੇ ਚੱਲੇ ਨੇ ਬਸ ਇੱਥੇ ਹਨੇਰਾ ਪੈ ਜਾਣਾ ਥੋੜ੍ਹੇ ਚਿਰ ਤੱਕ ਵਧੀਆ ਟਾਈਮ ਸਿਰ ਜਿਹੜਾ ਕਿ ਮੈਂ ਐਕਸਪਲੋਰ ਕਰ ਆਇਆ ਵਧੀਆ ਲੱਗਾ ਸਿਟੀ ਨੂੰ ਇਸ ਤਰੀਕੇ ਨਾਲ ਐਕਸਪਲੋਰ ਕਰਕੇ ਅੱਗੇ ਵੀ ਜਿਹੜੀ ਆ ਕਿ ਮੇਰਾ ਪਲਾਨ ਸਕੈਜੂਲ ਕੁਛ ਇੱਦਾਂ ਦਾ ਹੀ ਹੋਣਾ ਕਿ ਮੈਂ ਆਰਾਮ ਨਾਲ ਹੀ ਚੱਲਣਾ ਜਿੱਦਾਂ ਇੱਕ ਦਿਨ ਪਹਿਲਾਂ ਮੈਂ ਨਿਕਲ ਗਿਆ ਫਿਰ ਉੱਥੇ ਰਾਤ ਨੂੰ ਕੈਂਪਰ ਰੋਕਤਾ ਅਗਲੇ ਦਿਨ ਪੂਰਾ ਐਕਸਪਲੋਰ ਕਰਕੇ ਉਸ ਤੋਂ ਅਗਲੇ ਦਿਨ ਨਿਕਲਿਆ ਕਰੂੰਗਾ ਥੋੜ੍ਹੀ ਭੱਜ ਦੌੜ ਥੋੜ੍ਹੀ ਜਿਹੀ ਜਿੱਦਾਂ ਘਟਾਉਣੀ ਆ ਹੋਰ ਕਿਉਂਕਿ ਜ਼ਿਆਦਾ ਕੁਛ ਐਕਸਪਲੋਰ ਕਰਨ ਦੇ ਚੱਕਰਾਂ ਦੇ ਵਿੱਚ ਨਾ ਚੰਗੀ ਤਰ੍ਹਾਂ ਐਕਸਪਲੋਰ ਹੁੰਦਾ ਸਾਰਾ ਕੁਛ ਅਤੇ ਨਾ ਹੀ ਮਜ਼ਾ ਆਉਂਦਾ ਤੁਹਾਨੂੰ ਤਾਂ ਆਉਂਦਾ ਮਜ਼ਾ ਤੁਹਾਡੇ ਵਾਸਤੇ ਤਾਂ ਸਾਰਾ ਕੁਛ ਡਾਟਾ ਪਰਫੈਕਟ ਟਾਈਮ ਸਿਰ ਆ ਰਿਹਾ ਬਟ ਮੈਨੂੰ ਕਦੀ ਕਦੇ ਮੇਰਾ ਮਜ਼ਾ ਟੁੱਟ ਜਾਂਦਾ ਹੁਣ ਮੈਂ ਆਪਣੇ ਮਜ਼ੇ ਲੈਣ ਵਾਸਤੇ ਇੱਕ ਦਿਨ ਜਿਹੜਾ ਕਿ ਹੋਰ ਵਧਾ ਰਿਹਾ ਇੱਕ ਦਿਨ ਮੈਂ ਜਾਊਂਗਾ ਅੱਗੇ ਜਾ ਕੇ ਕੈਂਪਰ ਰੋਕੂੰਗਾ ਫਿਰ ਅਗਲੇ ਦਿਨ ਐਕਸਪਲੋਰ ਕਰੂੰਗਾ ਫਿਰ ਰੈਸਟ ਕਰੂੰਗਾ ਫਿਰ ਅੱਗੇ ਜਾਊਂਗਾ ਸੋ ਇਸ ਤਰੀਕੇ ਦੇ ਨਾਲ ਜਿਹੜਾ ਕਿ ਮੇਰਾ ਅੱਗੇ ਸਕੈਜੂਲ ਸਾਰਾ ਚੱਲੇਗਾ
ਆ ਏਅਰਬੀਨ ਵੀ ਸਾਨੂੰ ਬਹੁਤ ਵਧੀਆ ਪ੍ਰਾਈਸ 'ਚ ਮਿਲ ਗਿਆ ਯਾਰ। ਮੈਂ ਤੁਹਾਨੂੰ ਅੱਗੇ ਦੱਸ ਚੁੱਕਾ ਕਿ ਜਿੱਥੇ ਜੋ ਵਧੀਆ ਡੀਲ ਮਿਲਦੀ ਆ ਉਹ ਲੈ ਲੈਣੀ ਚਾਹੀਦੀ ਆ। ਇਹ ਸਾਨੂੰ ਡੀਲ ਬੜੇ ਕਮਾਲ ਦੀ ਮਿਲੀ ਆ ਅਤੇ ਆਪਾਂ ਟਰਾਈ ਖਾਣਾ ਥੋੜ੍ਹਾ ਜਿਹਾ ਕੀਤਾ ਸੀਗਾ, ਹੁਣ ਆਪਣਾ ਡਿਨਰ ਦਾ ਪ੍ਰਬੰਧ ਕਰੀਏ। ਕੈਂਪਰ 'ਚ ਮੇਰੇ ਪਿਆ ਵਾ ਸਮਾਨ ਆਪਣਾ ਉਹ ਲੈ ਕੇ ਆਈਏ। ਪਹਿਲਾਂ ਤਾਂ ਘੈਂਟ ਜੀ ਇੱਕ ਚਾਹ ਬਣਾਈਏ। ਚਾਹ ਆਪਣੀ ਹੋ ਗਈ ਆ ਤਿਆਰ ਯਾਰ। ਆਹ ਦੇਖੋ ਇੱਥੇ ਨਾ ਇਹਨਾਂ ਨੇ ਕਾਫੀ ਸਮਾਨ ਜਿਹੜਾ ਕਿ ਪਹਿਲਾਂ ਹੀ ਪ੍ਰੋਵਾਈਡ ਕਰਕੇ ਦਿੱਤਾ ਹੋਇਆ। ਆਹ ਦੇਖੋ ਇੱਥੇ ਰਾਈਸ ਨੇ, ਹੋਰ ਪਤਾ ਨਹੀਂ ਪਾਸਤਾ ਹੈ, ਆਹ ਮੱਕੀ ਦਾ ਆਟਾ ਪਿਆ ਹੈ, ਉੱਪਰ ਵੀ ਓਟਸ ਪਏ ਨੇ। ਸੋ ਕਾਫੀ ਕੁਝ ਜਿਹੜਾ ਕਿ ਸਮਾਨ ਨਾਲ ਇਨਕਲੂਡਡ ਆ। ਇੱਧਰ ਤਾਂ ਚਲੋ ਕੱਪ ਗਲਾਸੀਆਂ ਪਈਆਂ ਨੇ। ਸੋ ਜਦੋਂ ਆਇਆ ਸੀਗਾ ਇੱਥੇ ਦੱਸਣ, ਕਹਿੰਦਾ ਵੀ ਖਾਣ ਪੀਣ ਲਈ ਸਮਾਨ ਹੈਗਾ, ਤੁਸੀਂ ਇੱਥੇ ਕੁਕਿੰਗ ਕਰ ਸਕਦੇ ਹਾਂ, ਸਾਰਾ ਕੁਛ ਅਵੇਲੇਬਲ ਆ। ਥੱਲੇ ਵੀ ਕੁਕਿੰਗ ਜੋ ਵੀ ਆ ਓਇਲ ਵਗੈਰਾ ਥੱਲੇ ਹੈਗਾ ਵਾ। ਉਹ ਦੇਖੋ ਓਲਿਵ ਓਇਲ ਵੀ ਹੈਗਾ, ਦੂਸਰਾ ਵੀ ਕੁਕਿੰਗ ਓਇਲ ਹੈਗਾ। ਸੋ ਕਾਫੀ ਕੁਛ ਯਾਰ ਸਮਾਨ ਨਾਲ ਪ੍ਰੋਵਾਈਡਡ ਆ। ਅਤੇ ਚਾਹ ਆਪਣੀ ਹੋ ਗਈ ਰੈਡੀ, ਕੱਪ 'ਚ ਪਾਈਏ ਅਤੇ ਬਾਹਰ ਜਾ ਕੇ ਪੀਂਦੇ ਹਾਂ। ਟਰਾਈ ਕਰਕੇ ਦੱਸਦੇ ਤੁਹਾਨੂੰ ਕਿੱਦਾਂ ਦੀ ਹੈ। ਨਾਈਸ, ਚਾਹ ਬਣਾਉਣੀ ਆ ਗਈ ਆਪਾਂ ਨੂੰ ਘੈਂਟ ਵਾਲੀ। ਅੱਛਾ ਜੀ, ਵਧੀਆ ਲੱਗਾ ਇਹ ਸਿਟੀ 'ਚ ਆਣ ਕੇ, ਥੋੜ੍ਹਾ ਆਪਣਾਪਣ ਮਹਿਸੂਸ ਹੋਇਆ। ਐਂ ਲੱਗਦਾ ਜਿੱਦਾਂ ਮੈਂ ਬਟਾਲਾ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਿਤੇ ਇੱਕ ਕਲੋਨੀ 'ਚ ਹੁੰਦਾ। ਸੋ ਆਹ ਇੱਕ ਮੈਂ ਹੋਰ ਚੀਜ਼ ਦੇਖੀ ਕਿ ਇੱਥੇ ਏਅਰਬੀਐਨਬੀ ਦੇ ਵਿੱਚ ਨਾ, ਇੱਥੇ ਜਿੰਨੇ ਵੀ ਮੈਂ ਅਪਾਰਟਮੈਂਟ ਕੀਤੇ ਆ ਕਾਫੀ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ। ਜਿੱਦਾਂ ਜਦੋਂ ਮੈਂ ਆਉਣਾ ਸੀਗਾ ਅੱਗੇ ਰਿਸੀਵ ਕਰਨ ਆਏ, ਫਿਰ ਕਾਫੀ ਵਾਰੀ ਮੈਸੇਜ ਕਰਕੇ ਪੁੱਛਦੇ ਨੇ ਕਿੱਦਾਂ ਆਲ ਗੁੱਡ ਆ ਸਾਰਾ ਕੁਛ, ਲੋਕਲ ਏਰੀਆ ਬਾਰੇ ਚੰਗੀ ਤਰ੍ਹਾਂ ਗਾਈਡ ਕਰਦੇ ਨੇ। ਸੋ ਕਾਫੀ ਵਧੀਆ ਤਰੀਕੇ ਨਾਲ ਡੀਲ ਕੀਤਾ ਇਹਨਾਂ ਨੇ ਵੀ। ਬੋਜ਼ਨੀਆ ਦੇ ਵਿੱਚ ਮੈਂ ਜਿੱਦਾਂ ਦਾ ਐਂਟਰ ਕੀਤਾ ਵਾ, ਜੇ ਪਿੱਛੇ ਵੀ ਏਅਰਬੀਐਨਬੀ ਲਈ ਸੀਗੀ ਅਪਾਰਟਮੈਂਟ, ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਡੀਲ ਕੀਤਾ, ਇੱਥੇ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਡੀਲ ਕੀਤਾ। ਸੋ ਵਧੀਆ ਲੱਗਾ ਯਾਰ ਅੱਜ ਕਲਚਰ ਨੂੰ ਵੀ ਐਕਸਪਲੋਰ ਕੀਤਾ, ਮਜ਼ਾ ਆਇਆ ਮੈਨੂੰ ਐਕਸਪਲੋਰ ਕਰਕੇ। ਸੋ ਆਪਾਂ ਛੱਕਦੇ ਹਾਂ ਹੁਣ ਚਾਹ, ਅਤੇ ਅੱਜ ਦੀ ਵੀਡੀਓ ਦਾ ਇੱਥੇ ਆਪਾਂ ਐਂਡ ਕਰਦੇ ਹਾਂ। ਕੱਲ੍ਹ ਨੂੰ ਆਪਾਂ ਐਂਟਰੀ ਮਾਰ ਲੈਣੀ ਜੀ ਨਵੀਂ ਕੰਟਰੀ ਦੇ ਵਿੱਚ ਮੌਂਟੇਨੇਗਰੋ। ਕੱਲ੍ਹ ਨਾਲੇ ਆਪਣੇ ਮਿੱਤਰ ਆ ਰਹੇ ਨੇ ਵਿਆਨਾ ਤੋਂ, ਪਾਲੀਵੀਰ, ਉਹਨੂੰ ਪਹਿਲਾਂ ਮੈਂ ਚੰਗੀ ਲੰਮੀ ਡਰਾਈਵ ਕਰਕੇ ਚੱਕਣ ਜਾਣਾ। 4.5 ਘੰਟੇ ਦੀ ਡਰਾਈਵ ਹੋਣੀ ਕੱਲ੍ਹ ਵੀ ਮੇਰੀ, ਜਿੱਥੇ ਤੱਕ ਮੈਨੂੰ ਲੱਗਦਾ 4-4.5 ਘੰਟੇ ਲੱਗਣੇ ਆ। ਅਤੇ ਉਹਨਾਂ ਨੂੰ ਫਿਰ ਵੀਰ ਨੂੰ ਚੱਕ ਕੇ ਫਿਰ ਆਪਾਂ ਥੋੜ੍ਹਾ ਜਿਹਾ ਵਾਪਸ ਆਵਾਂਗੇ, ਫਿਰ ਮੌਂਟੇਨੇਗਰੋ ਕੰਟਰੀ ਨੂੰ ਪੂਰਾ ਚੰਗੀ ਤਰ੍ਹਾਂ ਕਰਾਂਗੇ ਐਕਸਪਲੋਰ। ਅਤੇ ਆਪਾਂ ਛੱਕਦੇ ਹਾਂ ਜੀ ਹੁਣ ਚਾਹ, ਅਤੇ ਇੱਥੇ ਕਰਦੇ ਹਾਂ ਵੀਡੀਓ ਦਾ ਐਂਡ। ਤੁਸੀਂ ਯਾਰ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਆਨੰਦ ਮਾਣਦੇ ਰਹੋ। ਅਤੇ ਨੈਕਸਟ ਵੀਡੀਓ ਤੋਂ ਪਹਿਲਾਂ ਮੈਂ ਇੱਕ ਗੱਲ ਕਹਿ ਦੇਣਾ ਯਾਰ, ਚੈਨਲ ਨਾ ਹੁਣ ਥੋੜ੍ਹਾ ਜਿਹਾ ਚੱਲ ਰਿਹਾ ਵਧੀਆ, ਅਤੇ ਥੈਂਕ ਯੂ ਸੋ ਮੱਚ ਤੁਸੀਂ ਜਿਹੜਾ ਕਿ ਸਪੋਰਟ ਕਰ ਰਹੇ ਹਾਂ ਚੈਨਲ ਨੂੰ। ਸੋ ਮੋਟੀਵੇਸ਼ਨ ਮਿਲ ਰਹੀ ਆ ਮੈਨੂੰ ਵੀਡੀਓ ਬਣਾਉਣ ਲਈ, ਜਦੋਂ ਕਿਉਂਕਿ ਚੈਨਲ ਦੇ ਵਿਊਜ਼ ਵੱਧਦੇ ਨੇ। ਆਫਕੋਰਸ ਜਦੋਂ ਮੈਂ ਤੁਹਾਡੇ ਲਈ ਕੰਮ ਕਰ ਰਿਹਾ, ਜੇ ਉਹਦੇ ਵਿਊਜ਼ ਵੱਧਦੇ ਨੇ ਫਿਰ ਕੰਮ ਕਰਨ ਨੂੰ ਵੀ ਦਿਲ ਕਰਦਾ। ਅਤੇ ਵੀਡੀਓ ਨੂੰ ਇੱਕ ਜ਼ਰੂਰ ਕੰਮ ਕਰਿਆ ਕਰੋ, ਉੱਥੇ ਲਾਈਕ ਕਰਦਿਆ ਕਰੋ, ਪਤਾ ਨਹੀਂ ਕਿਉਂ ਕਰਦਿਆ ਕਰੋ, ਬਟ ਸਾਰੇ ਕਹਿੰਦੇ ਨੇ ਕਿ ਵੀਡੀਓ ਜੇ ਲਾਈਕ ਕਰੋ ਤਾਂ ਆਈ ਡੋਂਟ ਨੋ ਪਤਾ ਨਹੀਂ ਕੀ ਹੁੰਦਾ, ਬਟ ਕਹਿੰਦੇ ਕਿ ਸਾਰੇ ਕਿ ਵੀਡੀਓ ਨੂੰ ਲਾਈਕ ਕਰਦਿਆ ਕਰੋ। ਮੇ ਬੀ ਸ਼ਾਇਦ ਸ਼ਾਇਦ ਜਿਹੜਾ ਕਿ ਮੇਰੀ ਵੀਡੀਓ ਜਿਹੜੀ ਆ ਉਹ ਜ਼ਿਆਦਾ ਪੇਜ ਦੇ ਉੱਪਰ ਜਿਹੜੀ ਹਾਈਲਾਈਟ ਹੋਏਗੀ, ਬਟ ਕਰਦਿਆ ਕਰੋ ਲਾਈਕ, ਜੋ ਤੁਸੀਂ ਵੇਖਦੇ ਆ ਤੁਹਾਨੂੰ ਵਧੀਆ ਲੱਗੀ ਵੀਡੀਓ ਲਾਈਕ ਮਾਰ ਦਿਓ, ਤੁਸੀਂ ਕੀ ਫਰਕ ਪੈਂਦਾ। ਸੋ ਤੁਸੀਂ ਯਾਰ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਨਾਲ ਮਾਣਦੇ ਰਹੋ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ। ਆਹ ਹੁਣ ਸੈਲਫੀ ਕੌਣ ਫੜੂਗਾ, ਉੱਥੇ ਰੱਖ ਦੇਣਾ ਫੋਨ, ਚਾਹ ਦਾ ਆਨੰਦ ਲਈਏ ਫਿਰ ਆਪਾਂ।